अज तुहाडे नाल वीना वर्मा की कहानी जोगियां दी धी सांझी करन दी खुशी लै रहे हां। भैन जी मैं समान सैट करवावां तुहाडे नाल जे थके हुए हो। मेरी मकान मालक ने अचानक मेरे कमरे च दाखल होकर पुछिया सी ते मैं हाबड़ के बैड तों उठ बैठी सी। नहीं कोई नहीं, मैं आपे कर लूँ सैट सब कुछ। दरअसल मैं थकी हुई सी, सोचा एक दो दिन च हौली हौली आराम नाल रूम सैट कर लूँ। मैं झकदी झकदी बोली सी, किताबां किते, कपड़े किते, जुत्तियां जोड़े ते होर अलम गलम। मैं सोचा शायद तुहानूं हैल्प दी लोड़ ना होवे। आखदी वह सामने कुर्सी ते बह गई। आहो मैनूं पता है, बस सामने लगी सी, सोचा थोड़ा देख लवां कि कहड़ी चीज़ कित्थे रखां। मैं एवें मुच्ची दा बहाना कढ़िया ना, चलो समान दी तां कोई गल नहीं, मैनूं लगदा तुसीं खाण पीण दा वी ध्यान नहीं रखदे आपदा। 3 दिन हो गए ने ना तुसीं किचन च आए, ना रोटी खाधी, ना चाह पीती, वह शिकवा कर रही सी। दरअसल मैं खाण पीन की घट ही शौकीन हाँ, उदों ही खानी हाँ जो खाए बगैर सरदा ही ना हो। मैं हसदी हुई बोली, ना मैं लगता तुसी ले जी हो, सोचते होवोगे कि लोड़ है खाण पकाउण दी, बाजार तो लैके खा लो। वह 80 आहो इदां ही समझ लो, मैं गल खत्म करन दे मूड च बोली। ऐ टप्परी वासा वांग कित्थे टाइम निकलदा, अपना रूम सैट करो, रोटी खाओ, चाह पियो, अपने घर वांग रहो, अपना घर समझ के। मैं तुहाडी वड्डी भैण मर गई हाँ, कोई हैल्प की लोड़ हो तो दस्यो, मैं शामी 6 बजे काम तो मुड़ आउनी हाँ, रोटी मेरे नाल ही खाया करो, एवें नहीं जोगियां वांगे जिथे जी करिया खा लिया। वह नेह भिजी आवाज़ च बोल रही सी। नहीं जोगियां वाली तो कोई गल नहीं, मैं अपने घर समझूंगी, तुसी फिक्र ना करो। मैं उसनों पूरा विश्वास पाया सी। वह संतुष्ट होकर मेरे कमरे चो चली गई, पर उसका कहा लफज जोगी जिमें 20 वरिया बाद मेरे मत्थे च पत्थर वांग आ के बजा सी। 20 वरिया बाद अज ये लफज किसी ने दोहराए से मेरे सामने, तो 20 सालों का सफ़र इको छाल च पार करके मैं बचपन दियां गलियां च पहुँच गई। दिल की कबर च दूर कितने कोई जात सहक रही सी, मुंडे कुड़िया दोस्त गली महल्ले चौंतरे स्कूल बंटे खिदो ते गीटे, तो उन्हां सब च गुआची हुई मैं हौली हौली महल्ले च ही पैंदी हंते हट पाणीए दी दुकान ते पहुँच गई। संता काला भूंड वर्गा सारा दिन हुक्का पींदा, दमे दा मारिया बुढ़ा, पर रात दे 12 बजे तक दुकान खुली रखदा सी। दिन च एक अद्धी बारी तां मैनूं उहदी दुकान ते जाणा ही पैंदा सी, कदे अपने लई गोलियां टॉफियां खरीदण, बांटे लैण, इमली खाण, जां कापी पैनसल लैण, नहीं तां घर दे ही कदे नैक्सक लैण वास्ते उहदी दुकान ते मैनूं भेजदे रहिंदे सी। मैं उहदी दुकान ते जाणा ते उहनां नूं दूरों देख के ही नारा मारना, आ गई जोगियां दी कुड़ी, पहले इनू समान दिओ बई, नहीं तो कुछ चक के लै जो, ते नहीं तो सप्प सरूती छड जो दुकान ते। मैं तो कोई नहीं जोगियां दी कुड़ी, तू होएगा जोगियां दा बुढ़ा, मैं हरख दी मारी उहदी बराबरी कर दी। है किवें नहीं, तू कि लाला जी दे घरे जमी सी, जोगी तुरे जांदे सी गली च, तेरी मां नूं काम वास्ते कुड़ी चाहीदी सी, उहने मंग ली जोगियां तों 10-20 रुपये दित्ते ते लै ली। मेरे सामने दी गल है तां वह मैनू चढ़ाउण लई आखदा ते मैं उहदे नाल अट्टे टट्टे लैंदी घरे पहुँच जाती, पर मेरे बाल सुलभ मन विच किते संते हटवाणियां दी गल घर घर गई सी। जदों भी किते जोगियां दी बीन सुनदी मेरा दिल डरन लगदा, किते जोगी मैनू लभण आ रहा, कोई साध संत दरवाजे ते आउंदा, पर मां दे लख कहण ते भी मैं उहनू आटा पाउण ना जाती, डरदी सी किते संते दे कहण मुताबक वह मैनू झोले च पा के ना लै जाण। सारा दिन गली च बच्चों नाल मिट्टी च खेडदी, बाल खंडाई जदों मैं शाम नूं घर मुड़दी तां मां मैनूं गिच्चियों फड़ के नलके थले बिठा आंदी, गर्मी जावे सर्दी जावे शाम नूं घर दे सारे बच्चे नहाउंदे हुंदे बिस्तरे जाण तों पहलां। ते इसे तरां दी इक शाम सी जदों मैं अपनी फराक दीआं जेबां कौडियां बांटियां ते गीटियां नाल भरी सारे दिन दी कमाई करके मुड़ी सी, ठंड भी बहुत सी, मां ने आपदी आदत मुताबक मैनूं नहाउण लई कहा, मैं नहीं नहाउणा ठंड बहुत है। मैं नलके वल वेख के डर के कहा, नहाना किवें नहीं, सारा दिन गंदियां नालियां च हाथ मारदी आई है जवाकां नाल, मिट्टी नाल मूँह लिबड़िया सिर, सैंसण किसे थां दी, पढ़ना नहीं लिखना नहीं, बस बाल खंडाई गलियां च तुरी मिरदी है सालां मारदी। मां मोर्चे ते तैयार खड़ी सी, मैं नहीं नहाना ठंड बहुत है, नाले देख ला मेरा सिर जमा साफ है। मैं रोण हाकी हुई खड़ी सी, पता नहीं कित्थों आ गई स्पेरन जिही, टब्बर च तां रलदी नहीं, सारा दिन गंदियां जवाकां नाल बाहर तुरी फिरू, शाम नूं आजू घरे मूँह सिर लवेड़ के। मां ने मैनूं बालां तों फड़ लिया सी जिवें मेरे अंदर कुछ टुट्टिया सी, ते मैं उच्ची उच्ची रोंदी हुई बोली सी, हाँ हाँ मैनूं तां पहले ही पता मैं तुहाडी कुड़ी नहीं, मैं तां जोगियां दी कुड़ी हाँ, तुसीं मैनूं कम्म कराउण वास्ते जोगियां तों लिया सी पैसे दे के,
ਤਾਂ ਹੀ ਤੂੰ ਮੈਨੂੰ ਰੋਜ਼ ਰਾਤ ਨੂੰ ਨਵਾਉਣੀ ਹੈ। ਨਾਲੇ ਮੈਨੂੰ ਪਿਆਰ ਵੀ ਨਹੀਂ ਕਰਦੀ, ਮੈਂ ਤਾਂ ਜੋਗੀਆਂ ਦੇ ਘਰੇ ਚਲੀ ਜਾਊਂ। ਮੈਂ ਹਟਕੋਰੇ ਲੈ ਰਹੀ ਸੀ। ਮਾਂ ਹੱਸ ਹੱਸ ਕੇ ਦੂਰੀ ਹੋ ਗਈ। ਉਹਨੇ ਹੱਥ 'ਚ ਫੜਾ ਮੇਰੇ ਵਾਲ ਛੱਡਤੇ। ਨਾ ਤੈਨੂੰ ਕੌਣ ਕਹਿੰਦਾ ਤੂੰ ਜੋਗੀਆਂ ਦਿੱਤੀ ਹੈ? ਮਾਂ ਹੈਰਾਨ ਹੋ ਗਈ ਸੀ। ਸੰਤਾ ਕਹਿੰਦਾ ਸੀ ਚਿੱਟੀ ਹੱਟੀ ਵਾਲਾ, ਦੱਸਦਾ ਸੀ ਵੀ ਜਦੋਂ ਵੀ ਪੈਸੇ ਪੂਰੇ ਹੋ ਗਏ ਉਸੇ ਦਿਨ ਤੈਨੂੰ ਜੋਗੀ ਲੈ ਜਾਣਗੇ ਅਤੇ ਫਿਰ ਮੈਂ ਵੀ ਛਾਪ ਪੜ੍ਹਨ ਜਾਇਆ ਕਰੂੰ। ਮੈਂ ਆਪਣੀ ਵਿਦਿਆ ਮਾਂ ਨੂੰ ਸੁਣਾਈ। ਲੈ ਸੁੱਖ ਨਾਲ, ਤੂੰ ਕਿਉਂ ਜੋਗੀਆਂ ਦੀ? ਤੂੰ ਸਾਡੀ ਧੀ ਹੈ, ਤੈਨੂੰ ਐਵੇਂ ਛੇੜਦਾ ਸੰਤਾ ਝੇਡਾਂ ਕਰਦਾ ਹੋ, ਮਾਂ ਨੇ ਗੱਲ ਟਾਲਣ ਲਈ ਕਿਹਾ ਸੀ। ਪਰ ਮੈਂ ਰੋਂਦੀ ਰੋਂਦੀ ਬਾਹਰ ਚਲੀ ਗਈ। ਮੈਨੂੰ ਯਾਦ ਹੈ ਉਸ ਸ਼ਾਮ ਮੈਂ ਰੋਟੀ ਨਹੀਂ ਖਾਧੀ ਸੀ ਅਤੇ ਨਾ ਹੀ ਪਿਤਾ ਜੀ ਦਾ ਹੁੱਕਾ ਤਾਜ਼ਾ ਕੀਤਾ ਸੀ, ਨਾ ਹੀ ਚਿਲਮ ਭਰੀ। ਬਸ ਬਾਹਰ ਚੌਂਤਰੇ 'ਤੇ ਬੈਠੀ ਰਹੀ ਸੀ, ਗੁੰਮ ਸੁੰਮ ਜੀ। ਮੁਹੱਲੇ ਦੇ ਸਾਰੇ ਜਵਾਕ ਆਪੋ ਆਪਣੇ ਘਰਾਂ ਨੂੰ ਚਲੇ ਗਏ। ਸ਼ਾਮ ਨੂੰ ਪਿਤਾ ਜੀ ਘਰ ਆਏ, ਆਉਂਦਿਆਂ ਹੀ ਹੁੱਕਾ ਤਾਜ਼ਾ ਨਾ ਦੇਖ ਕੇ ਉਹਨਾਂ ਕਾਰਨ ਪੁੱਛਿਆ। ਮਾਂ ਨੇ ਦੱਸਿਆ ਕਿ ਨਿੱਕੀ ਅੱਜ ਰੁੱਸੀ ਹੋਈ ਹੈ। ਪਿਤਾ ਜੀ ਗੱਲ ਸੁਣ ਕੇ ਹੱਸੇ ਅਤੇ ਫਿਰ ਮੈਨੂੰ ਆਵਾਜ਼ ਮਾਰੀ। ਮੈਂ ਡਰਦੀ ਡਰਦੀ ਉਹਨਾਂ ਸਾਹਮਣੇ ਗਈ। ਪਿਤਾ ਜੀ ਦਾ ਥਾਣੇਦਾਰਾਂ ਵਾਲਾ ਰੋਹਬ ਸੀ ਸਾਰੇ ਘਰ 'ਤੇ। ਉਹ ਜਦੋਂ ਵੀ ਆਉਂਦੇ ਘਰ ਦਾ ਮਾਹੌਲ ਪੁਲਿਸ ਥਾਣੇ ਵਰਗਾ ਹੋ ਜਾਂਦਾ। ਸਾਰੇ ਬੱਚਿਆਂ ਦੀ ਹਾਜ਼ਰੀ ਲੱਗਦੀ, ਸਾਰੇ ਉਹਨਾਂ ਤੋਂ ਡਰਦੇ ਮਾਰੇ ਕਿਤਾਬਾਂ ਫੜ ਕੇ ਬਹਿ ਜਾਂਦੇ। ਉਂਝ ਭਾਵੇਂ ਸਾਰਾ ਦਿਨ ਗਲੀ ਛਾਲਾਂ ਮਾਰਦੇ ਫਿਰਦੇ ਸੀ। ਕੀ ਗੱਲ ਹੈ ਪੁੱਤ, ਤੂੰ ਰੁੱਸਿਆ ਫਿਰਦਾ? ਉਹਨਾਂ ਨੇ ਮੈਨੂੰ ਪੁੱਛਿਆ ਸੀ ਅਤੇ ਮੈਂ ਹੁਬਕੀਆਂ ਭਰਦੀ ਰੋ ਪਈ ਸੀ। ਸੰਤਾ ਕਹਿੰਦਾ ਮੈਂ ਤੁਹਾਡੀ ਧੀ ਨਹੀਂ ਹੈਗੀ, ਮੈਂ ਜੋਗੀਆਂ ਦੀ ਧੀ ਹਾਂ, 10 ਰੁਪਈਆਂ 'ਚ ਲਈ ਸੀ। ਮੈਂ ਰੋਂਦੀ ਨੇ ਦੱਸਿਆ, ਉਹ ਨਾ ਮੇਰੇ ਸ਼ੇਰ, ਤੂੰ ਮੇਰਾ ਪੁੱਤ ਹੈ, ਭੌਂਕਦਾ ਸੰਤਾ ਕਰਿਆੜ। ਮੈਂ ਪੁੱਛੂ ਉਹਨੂੰ, ਤੂੰ ਜੋਗੀਆਂ ਦੀ ਤੂੰ ਕਿੱਥੋਂ ਹੋ ਗਈ? ਤੂੰ ਤਾਂ ਮੇਰਾ ਸ਼ੇਰ ਪੁੱਤ ਹੈ। ਪਿਤਾ ਜੀ ਨੇ ਮੈਨੂੰ ਚੁੱਪ ਕਰਾਇਆ ਸੀ ਅਤੇ ਫਿਰ ਉਹ ਕਿਉਂ ਕਹਿੰਦਾ? ਮੈਂ ਹਾਲੇ ਵੀ ਪਰੇਸ਼ਾਨ ਸੀ। ਤੂੰ ਆ ਬਾਲ ਜੋ ਖੰਡਾਈ ਫਿਰਦੀਆਂ ਸਾਰਾ ਦਿਨ ਲਟੂਰੀਆਂ, ਤਾਂ ਕਹਿੰਦਾ ਹੋ। ਉਹ ਮੁਸਕਰਾਏ ਸੀ। ਪਿਤਾ ਜੀ ਬਹੁਤ ਘੱਟ ਹੱਸਦੇ ਸੀ। ਜਦੋਂ ਵੀ ਹੱਸਦੇ ਸੀ ਅਸੀਂ ਸਮਝ ਜਾਂਦੇ ਸੀ ਕਿ ਮੌਸਮ ਠੀਕ ਹੈ ਹੁਣ, ਜਾਂ ਆਕਾਸ਼ 'ਤੇ ਪਈ ਇੰਦਰ ਤਨੋਸ਼ੀਤ ਪੀਂਘ ਵਾਂਗ ਅਸੀਂ ਕਦੇ ਕਦੇ ਉਹਨਾਂ ਦੀ ਮੁਸਕਾਨ ਦੇਖਦੇ ਤਾਂ ਬੜੀ ਖੁਸ਼ੀ ਹੁੰਦੀ। ਖੈਰ ਮੈਨੂੰ ਯਕੀਨ ਆ ਗਿਆ ਸੀ ਵੀ ਮੈਂ ਜੋਗੀਆਂ ਦੀ ਨਹੀਂ ਬਲਕਿ ਲਾਲਾ ਜੀ ਦੀ ਹੋਈ ਧੀ ਹਾਂ, ਉਸੇ ਘਰ ਦੀ ਜਿੱਥੇ ਮੈਂ ਰਹਿ ਰਹੀ ਹਾਂ, ਉਸੇ ਪਰਿਵਾਰ ਦੀ ਜਿੱਥੇ ਮੇਰੇ ਬਾਕੀ ਸਾਰੇ ਭੈਣ ਭਰਾ ਜੰਮੇ ਨੇ। ਉਸ ਤੋਂ ਬਾਅਦ ਕਈ ਵਾਰ ਸੰਤੇ ਨੇ ਮੈਨੂੰ ਜੋਗੀਆਂ ਦੀ ਧੀ ਕਹਿ ਕੇ ਬੁਲਾਇਆ ਸੀ। ਮੈਂ ਉਹਦਾ ਮੂੰਹ ਚੜਾ ਕੇ ਭੱਜ ਆਉਂਦੀ ਸੀ, ਪਰ ਜੋਗੀਆਂ ਦੀ ਬੀਨ ਦੀ ਆਵਾਜ਼ ਸੁਣ ਕੇ ਮੈਂ ਹੁਣ ਵੀ ਤੂੜੀ ਵਾਲੇ ਕੋਠੇ 'ਚ ਲੁਕ ਜਾਂਦੀ ਸੀ। ਸਮਾਂ ਗੁਜ਼ਰਦਾ ਗਿਆ। ਸੰਤਾ ਹਟਵਾਣੀਆਂ ਕਦੋਂ ਰੱਬ ਨੂੰ ਪਿਆਰਾ ਹੋ ਗਿਆ ਮੈਨੂੰ ਪਤਾ ਵੀ ਨਾ ਲੱਗਿਆ। ਪਰ ਜਦੋਂ ਵੀ ਕਦੇ ਮੈਂ ਸਾਈਕਲ 'ਤੇ ਕਾਲਜ ਜਾਂਦੀ ਸੀ, ਰਾਹ 'ਚ ਬਸਤੀ ਤੋਂ ਬਾਹਰ ਜਾਂਦਿਆਂ ਜੋਗੀਆਂ ਦੀਆਂ ਝੌਂਕੜੀਆਂ ਦੇਖ ਕੇ ਮੈਨੂੰ ਸੰਤੇ ਦਾ ਮਜ਼ਾਕ ਯਾਦ ਆਉਂਦਾ ਅਤੇ ਮੈਂ ਆਪਣੇ ਆਪ 'ਚ ਹੀ ਹੱਸ ਛੱਡਦੀ। ਪਰ ਲੱਗਦਾ ਸ਼ਾਇਦ ਮਜ਼ਾਕ ਨਹੀਂ ਸੀ ਕੀਤਾ ਸੰਤੇ ਨੇ, ਉਹਨੇ ਮੇਰੇ ਲੇਖ ਪੜ੍ਹੇ ਸੀ ਮੇਰੇ ਮੱਥੇ ਤੋਂ। ਅਤੇ ਇਹਦਾ ਅਹਿਸਾਸ ਮੈਨੂੰ ਅੱਜ ਹੋਇਆ ਸੀ ਜਦੋਂ ਮੇਰੀ ਮਕਾਨ ਮਾਲਕ ਨੇ ਅਚਾਨਕ ਮੈਨੂੰ ਉਹੀ ਨਾਮ ਦਿੱਤਾ ਸੀ ਜੋ ਸਮੇਂ ਦੇ ਗਰਭ 'ਚ ਕਿਤੇ ਗੁਆਚ ਗਿਆ ਸੀ। ਪਰਸੋਂ ਹੀ ਤਾਂ ਮੈਂ ਇਸ ਨਵੇਂ ਘਰ 'ਚ ਸ਼ਿਫਟ ਹੋ ਕੇ ਆਈ ਸੀ। ਆਈ ਕਾਹਦੀ ਸੀ, ਬਸ ਐਵੇਂ ਸਮਾਨ ਸਣੇ ਆਪਣਾ ਆਪ ਲਿਆ ਕੇ ਸੁੱਟਿਆ ਸੀ ਇੱਥੇ ਇਸ ਨਵੇਂ ਮਕਾਨ 'ਤੇ। ਮੇਨ ਡੋਰ ਦੀ ਚਾਬੀ ਤਾਂ ਭਾਵੇਂ ਪਿਛਲੇ ਹਫ਼ਤੇ ਮਿਲ ਗਈ ਸੀ, ਪਰ ਰੂਮ ਦੀ ਚਾਬੀ ਮਾਲਕਣ ਕਿਤੇ ਧਰ ਕੇ ਭੁੱਲ ਗਈ ਸੀ। ਅਤੇ ਫਿਰ ਵੀਕਐਂਡ 'ਤੇ ਸ਼ਾਮ ਨੂੰ ਕੰਮ ਤੋਂ ਬਾਅਦ ਮੈਂ ਰੂਮ ਦੀ ਚਾਬੀ ਲੈਣ ਆਈ ਸੀ ਤਾਂ ਉਹ ਕਿਸੇ ਮਰਦ ਦੀ ਗੋਦ 'ਚ ਸਿਰ ਰੱਖੀ ਪਈ ਸੀ। ਮੈਂ ਝਿਜਕੀ ਥੋੜ੍ਹਾ ਜਿਹਾ ਅਤੇ ਮੌਕੇ ਦੀ ਨਿਆਕਤ ਸਮਝਦੀ ਹੋਈ ਵਾਪਸ ਚਲੀ ਗਈ ਸੀ। ਫਿਰ ਦੂਜੇ ਦਿਨ ਉਹਨੂੰ ਫੋਨ ਕਰਕੇ ਪੁੱਛਿਆ ਸੀ ਕਿ ਚਾਬੀ ਮਿਲ ਗਈ ਕਿ ਨਹੀਂ। ਆਹੋ ਮਿਲ ਗਈ ਹੈ ਚਾਬੀ, ਚਾਬੀ ਤਾਂ ਦਰਅਸਲ ਕੱਲ੍ਹ ਹੀ ਮਿਲ ਗਈ ਸੀ ਪਰ ਤੁਸੀਂ ਰੁਕੇ ਨਹੀਂ, ਉਹ ਗਿਲਾ ਕਰ ਰਹੀ ਸੀ। ਕੱਲ੍ਹ ਤੁਹਾਡੇ ਪਤੀ ਸੀ ਨਾ ਘਰ, ਮੈਨੂੰ ਮੌਕਾ ਠੀਕ ਜਿਹਾ ਨਹੀਂ ਲੱਗਿਆ, ਮੈਂ ਗੱਲ ਟਾਲੀ। ਪਤੀ ਨਹੀਂ, ਅਸਲ 'ਚ ਉਹ ਮੇਰਾ ਬੁਆਏਫ੍ਰੈਂਡ ਆ, ਤੁਹਾਨੂੰ ਪਤਾ ਹੀ ਹੈ ਜੀ ਇਹ ਚੋਰੀ ਦੇ ਪਲ ਹੁੰਦੇ ਨੇ। ਮੈਂ ਵੀ ਤੁਹਾਨੂੰ ਤਾਂ ਹੀ ਨਹੀਂ ਜ਼ੋਰ ਪਾਇਆ ਬੈਠਣ ਲਈ, ਉਹ ਵੀ ਤਾਂ ਹਫ਼ਤੇ ਬਾਅਦ ਆਉਂਦਾ ਮੇਰੇ ਕੋਲ, ਉਹਨੇ ਲੰਮੀ ਘਾੜੀ ਛੇੜ ਲਈ। ਮੈਨੂੰ ਪਤਾ ਇੱਥੋਂ ਦੀਆਂ ਮਜ਼ਬੂਰੀਆਂ ਦਾ, ਕਹਿ ਕੇ ਮੈਂ ਜਾਨ ਛਡਾਈ। ਦਿਲ ਤਾਂ ਕਰਦਾ ਸੀ ਕਹਿਦੇ ਹਾਂ ਕਿ ਮੈਨੂੰ ਪਤਾ ਹੈ ਚੋਰੀ ਦੇ ਪਾਲੀ ਸੀ, ਵਰਨਾ ਕਿਸ ਕੋਲ ਟਾਈਮ ਹੈ ਜੁਲਫਾਂ ਦੀ ਬਾਤ ਪਾਉਣ ਦਾ। ਅਤੇ ਹੁਣ ਮੈਂ ਸੋਚ ਰਹੀ ਸੀ ਕਿੰਨਾ ਚੰਗਾ ਹੋਇਆ ਮੈਂ ਇਸ ਘਰ ਵਿੱਚ ਆ ਗਈ ਹਾਂ, ਇਸ ਤੋਂ ਪਹਿਲਾਂ ਘਰ ਉਫ਼ ਤੌਬਾ, ਸੋਚ ਕੇ ਮੇਰਾ ਦਮ ਘੁੱਟਣਾ ਸ਼ੁਰੂ ਹੋ ਗਿਆ ਸੀ। ਸਿਰਫ 2 ਹਫ਼ਤੇ ਤਾਂ ਰਹੀ ਸੀ ਮੈਂ ਉਸ ਘਰ 'ਚ, ਉੱਥੇ ਵੀ ਅਚਾਨਕ ਹੀ ਸ਼ਿਫਟ ਕਰਨਾ ਪਿਆ ਸੀ ਅਤੇ ਉਸ ਤੋਂ ਪਹਿਲਾਂ ਵੀ ਰਾਤੋਂ ਰਾਤ ਹੀ ਸ਼ਿਫਟ ਕਰਨ ਦਾ ਮਨ ਬਣਾ ਲਿਆ ਸੀ। ਕਿੰਨੀ ਲੰਬੀ ਕੜੀ ਸੀ ਇਹ ਦਰ ਦਰ ਭਟਕਣ ਦੀ, ਬਿਲਕੁਲ ਸਹੀ ਜੋਗੀਆਂ ਵਾਂਗ। ਸ਼ਾਇਦ ਸ਼ੁਰੂ ਤਾਂ ਉਸੇ ਦਿਨ ਹੀ ਹੋ ਗਈ ਸੀ ਜਦੋਂ ਪਹਿਲੀ ਵਾਰੀ ਘਰੋਂ ਪੈਰ ਚੱਕਿਆ ਸੀ। ਹਾਂ ਸੱਚ, ਉਸ ਵੱਡੇ ਸਾਰੇ ਘਰ 'ਚ ਮੈਂ ਇਕੱਲੀ ਰਹਿ ਗਈ ਸੀ ਬੜੀ ਸ਼ਾਂਤੀ ਨਾਲ, ਪਰ ਅਚਾਨਕ ਇੱਕ ਦਿਨ ਘਰ ਦੀ ਲਾਈਟ ਚਲੀ ਗਈ ਸੀ ਅਤੇ ਮੈਂ ਹਨੇਰੇ 'ਚ ਬੈਠ ਕੇ ਰਾਤ ਕੱਟ ਦਿੱਤੀ ਸੀ। ਪਹਿਲੀ ਵਾਰੀ ਮੈਨੂੰ ਅਹਿਸਾਸ ਹੋਇਆ ਸੀ ਕਿ ਮੈਂ ਇਕੱਲੀ ਹਾਂ ਅਤੇ ਸੋਚ ਲਿਆ ਸੀ ਕਿ ਕਿਸੇ ਫੈਮਿਲੀ 'ਚ ਰੂਮ ਲਵਾਂ ਜਿੱਥੇ 2 ਬੰਦੇ ਬੋਲਦੇ ਹੋਣ। ਅਤੇ ਜਦੋਂ ਮੈਂ ਕੰਮ ਤੋਂ ਮੁੜਦੀ ਮੰਦਰ ਗਈ ਸੀ ਤਾਂ ਉੱਥੇ ਮੈਨੂੰ ਪੁਰਾਣੀ ਮਕਾਨ ਮਾਲਕਣ ਮਿਲ ਗਈ ਸੀ।
जो पुजारी नूं कह रही सी कि कोई कमरा पुछे तो दस्यो। मैनूं लग्या सी जिवें मेरी लाटरी निकल आई होवे। मैं आप अगे वध के उहदे नाल जाण पछाण वधाई ते उहदी कार च बैठ के उहदे घर चली गई सी रूम देखण लई। घर साफ सुथरा सी ते उह कल्ली अपने बच्चे नाल रह रही सी। मैनूं हर पक्खों रूम ठीक लग्गिया सी ते मैं गल पक्की करके दूजे दिन ही उत्थे शिफ्ट कर गई सी। शायद महीना की ठीक रहा होना उस घर दा माहौल। इस दौरान उहदा बॉयफ्रेंड जो सरदार सी उहदे घर आउणा जाणा शुरू हो गया। जदों जी करदा उहदे नाल मिठियां मिठियां गल्लां मारदी, जदों गुस्सा चढ़दा मां भैण दीआं नंगीआं गालां कढ़न लग पैंदी। पता नहीं की आपसी सांझ सी दोवां दी। लड़दे घुलदे ते उह उहदा समान चुक के बाहर सुट दिंदी। दो दिनां बाद उह फिर आ जाके आप बुला लिआउंदी। एक दिन मैं रेलवे स्टेशन के बाहर बस स्टॉप से खड़ी सी ते अपनी आंटी कोलों आई सी। हाथ च भारी बैग सी ते मींह भी बहुत पै रहा सी। अचानक मेरी मकान मालकन के बॉयफ्रेंड ने कार आके मेरे कोल रोकी। मैं ना चाहती हुई भी कार च बह गई ते उहदे नाल कार चों उतरदी नूं मैनूं मकान मालकन ने देख लिया। उस वेले तां कुछ ना बोली, पर हफ्ते एक बाद उहने मैनूं नोटिस दे दिता कि मैं कितें होर टिकाणा बना लां। मैं घबरा गई भी इन्नी छेती। मैं सोचा उहदा गुस्सा ममूल ही है, शायद दो दिनों च निकल जू, पर उन्हें मैं सचमुच ही तंग करना शुरू कर दिता। डबल लॉक ला के चली जाती, रात के 11 बजे तक ना मुड़ती। मैं पढ़ती तो उच्ची उच्ची टैलीविजन टेप रिकॉर्ड ला लेंदी, बच्चे नूं कुटना शुरू कर दिंदी। आखिर मैं उहदे नाल गल करन दा मन बना लिया। की गल है, इउं क्यों कर दी तू, चंगी भली सी एकदम ही, की हो गया तैनू, मैं पूछया। मैनू ना पुछ की हो गया, तैनू आप नहीं दींदा, अखां फुटियां तेरियां। वह बम बंग फटी, क्यों की हो गया। मैनू उम्मीद नहीं सी कि वह इउं बोलूगी। हो की नहीं गया, तू आपे देखी, जिस दिन दी तू आई आ मेरा बॉयफ्रेंड तेरे वल ज़्यादा ध्यान दे रहा। मैनू तो कुछ समझता ही नहीं, अगला सोचता कल्ली है, पढ़ी लिखी है, फसदी है तो फसा लो। वह हाथ नचा नचा के अपना गुस्सा जाहिर कर रही थी। मैनू लग्या जिवें मेरे ते बिजली डिगी होवे। दो पल ही अपने आप ते काबू नहीं रहा। आशा, किन्नी वड्डी गलतफहमी है तैनू, तू जानदी है वह मेरी जात का मुंडा, मेरे ही गोद का, तो मैनू भैण समझदा। तेरे मन च खाम खाई शक पैदा हो गया। मैं ठंडी सीत होकर बोली सी, शायद वो गलत फहमी दूर हो जाए। कोई भैन भोन नहीं समझता इतने किसी, सब वो चुप कर गए दूगा ते नाले खासा कुछ करके रुकू। मैं जानती हूँ चंगी तरह, हर नवी कुड़ी तो ट्राई मारदा हरामजादा, आने तो इतने जे हड्डियां पसलियां ना तोड़िया तो वह झग छड़ रही थी। ठीक है, जे तू यही सोचती तो मैं अपना कित होर इंतजाम कर लूँ, मैं गल लमकई। हूँ तक तो कर लेना चाहिए सी, दो हफ्ते हो गए नोटिस दिते नूं। मैं नहीं चाहती तेरे 200-400 पाउंड वास्ते मेरा बसया बसाया घर उजड़े। वह अपना फैसला सुना के अपने कमरे चली गई। तो मैं सोच रही थी कि कुकू तो पहले ही इंडिया च विआह होया, यह कि जानती नहीं भी वह अपना परिवार, फिर भी यह किवें हिक ठोक के कहती है कि मेरा बसया बसाया घर। खैर, मैं दूजे दिन अखबार फरोल के एक होर रूम लभ्या सी किसी वडेरी उम्र की औरत नाल। रूप भावें छोटा ही सी पर मैनू ठीक लगी सी, अद खड़ी उम्र की औरत। किसी बॉयफ्रेंड का झगड़ा तो नहीं घट्टो घट, सिर्फ वह तो उस की उम्र का एक भरा जो इंडिया तो आया सी, ते हुण शायद पोलिटिकल सैटल से इतने टिकया होया सी। वह घर च रहिंदे सन। मैं सुख का साह लिया, टैक्सी वाले नूं फोन करके टैक्सी मंगवाई ते घंटे के अंदर अंदर अपना जुली बिस्तरा इकट्ठा करके उस नवे टिकाने ते आ गई। तुसीं तां कहिंदे सी बहुत थोड़ा समान है, टैक्सी ड्राइवर कूड़े वाले काले बैगां ही तुन्ने मेरे समान नूं देख के कह रहा सी। दो टैक्सियां मंगाउणियां पैणियां, वह बोलिया। मैं हाँ च सिर हिला के अपनी रजामंदी दे दित्ती ते आ के मरे कुत्ते वांग नवें कमरे च समान सुट्टिया सी। बैग खोलण की भी हिम्मत नहीं सी, बस बैड ते बिस्तरा बिछाया ते रजाई लैके पै गई। जिवें बहुत थक गई होवां जिंदगी की दौड़ भज्ज, दूजे दिन उठ के काम ते चली गई। वापस आई तो सोचा सी थोड़ा कमरा सैट करांगी, पर मेरे कुछ करन तो पहले ही मकान मालकन का भरा रसोई चो बाहर आके बोलिया सी, खा लो जी तुसीं भी कुछ। बस जी मैं तो खा के आई हाँ, मैं पौड़ियाँ चढ़द्या बोली सी। रात नूं 10 बजे तो बाद मकान मालकन आई सी, मेरा बूहा खड़का के अंदर आ गई, शायद मेरा हाल चाल पुछण लई। गल्लां बातां च उहने मैनूं दस्सिया सी कि वीकेंड ते उह बर्मिंगम चली जांदी है अपने बच्चियां कोल ते उहदा पति इत्थे आ जांदा। उहदियां अद्धियां गल्लां मेरे पल्ले पै रहियां सन ते अद्धियां उपरों हवा विचों दी लंघ रहियां सन। तुसीं ऐं करिओ, वीकेंड ते किसे रिश्तेदार दे कोल चले जाया करो, उह बहुत धीमी आवाज़ च बोली। क्यों, मैं हैरान सी। करके ना, मेरे हसबेंड इत्थे आंदे ने 1 हफ्ता छड्ड के, मतलब 15 दिनां बाद, ते मैं उत्थे चली जांदी हां। मैं घरे होवां तां ठीक है,
ਉਹ ਚੰਗੇ ਤਾਂ ਬਹੁਤ ਨੇ ਪਰ ਸ਼ਰਾਬੀ ਬੰਦੇ ਦਾ ਕੀ ਪਤਾ ਹੁੰਦਾ ਕਰਕੇ ਨਾ ਤੁਸੀਂ ਆਪਣੀ ਆਂਟੀ ਕੋਲ ਚਲੇ ਜਾਇਆ ਕਰੋ ਜਦੋਂ ਮੈਂ ਘਰ ਨਾ ਹੋਵਾਂ ਆਪਣੀ ਅਜੇ ਤਾਂ ਆਪਣੇ ਹੱਥ ਹੁੰਦੀ ਹੈ ਕਰਕੇ ਨਾ ਮੈਂ ਸੋਚਿਆ ਪਹਿਲਾਂ ਹੀ ਸਮਝਾ ਦੇਵਾਂ ਉਹ ਵਾਰ ਵਾਰ ਸਿਰ ਤੋਂ ਲੈਂਦੀ ਸ਼ੋਲ ਨੂੰ ਠੀਕ ਕਰ ਰਹੀ ਸੀ ਮੇਰੇ ਵਾਸਤੇ ਇਹ ਨਵੀਂ ਸੋਚ ਖੜੀ ਹੋ ਗਈ ਸੀ ਘਰ ਹੋਣ ਦੇ ਬਾਵਜੂਦ ਵੀ ਛੁੱਟੀ ਵਾਲੇ ਦਿਨ ਆਂਟੀ ਕੋਲ ਜਾਵਾਂ ਪਰ ਮੈਂ ਮੌਕਾ ਸੰਭਾਲਦਿਆਂ ਕਿਹਾ ਸੀ ਕੋਈ ਨਾ ਮੈਂ ਫਰਾਈਡੇ ਨੂੰ ਆਂਟੀ ਕੋਲ ਚਲੀ ਜਾਵਾਂਗੀ ਅਤੇ ਸੰਡੇ ਨੂੰ ਵਾਪਸ ਆਵਾਂਗੀ ਸ਼ੁੱਕਰਵਾਰ ਨੂੰ ਆਂਟੀ ਕੋਲ ਜਾ ਕੇ ਜਦੋਂ ਮੈਂ ਸੰਡੇ ਨੂੰ ਸ਼ਾਮ ਨੂੰ ਵਾਪਸ ਆਈ ਤਾਂ ਸਾਹਮਣੇ ਕਿਚਨ 'ਚ ਕਿਸੇ ਅਜਨਬੀ ਨੂੰ ਖੜਾ ਦੇਖ ਕੇ ਮੇਰਾ ਮੱਥਾ ਠਣਕਿਆ ਮੈਂ ਸਮਝ ਗਈ ਸੀ ਕਿ ਇਹ ਮਕਾਨ ਮਾਲਕ ਹੈ ਨਜ਼ਰਾਂ 'ਚ ਆਉਂਦਿਆਂ ਮੈਂ ਆਪਣੇ ਕਮਰੇ 'ਚ ਚਲੀ ਗਈ ਅਤੇ ਉਹ ਪੈੜਾਂ ਨੱਪਦਾ ਮੇਰੇ ਪਿੱਛੇ ਆ ਗਿਆ ਹੈਲੋ ਜੀ ਉਹ ਦਰਵਾਜ਼ੇ 'ਤੇ ਖੜਾ ਕਹਿ ਰਿਹਾ ਸੀ ਹੈਲੋ ਮੈਂ ਇਸ ਅਚਾਨਕ ਮੁਲਾਕਾਤ ਤੋਂ ਘਬਰਾ ਗਈ ਸੀ ਤੁਸੀਂ ਤਾਂ ਆਏ ਨਹੀਂ ਕੱਲ੍ਹ ਦੇ ਅਸੀਂ ਤਾਂ ਉਡੀਕਦੇ ਸੀ ਵੀ ਕਦੋਂ ਆਉਂਗੇ ਉਹ ਸ਼ਾਇਦ ਸ਼ਰਾਬ ਦੇ ਨਸ਼ੇ ਝੂਮ ਰਿਹਾ ਸੀ ਜੀ ਮੈਂ ਦਰਅਸਲ ਬਾਹਰ ਗਈ ਹੋਈ ਸੀ ਜ਼ਰੂਰੀ ਕੰਮ ਕਰਕੇ ਮੈਂ ਜਾਣ ਕੇ ਗੱਲ ਪੂਰੀ ਨਾ ਕੀਤੀ ਉਹ ਤਾਂ ਠੀਕ ਹੈ ਪਰ ਆਪਣਾ ਘਰ ਹੀ ਸਮਝੋ ਓਪਰਾ ਨਾ ਮਹਿਸੂਸ ਕਰਿਓ ਉਹ ਹਾਲੇ ਵੀ ਕਮਰੇ ਦੇ ਬੂਹੇ ਨੂੰ ਰੋਕੀ ਖੜਾ ਸੀ ਅੱਛਾ ਜੀ ਮੈਂ ਗਰਦਨ ਸੁੱਟੀ ਬੋਲੀ ਮੀਟ ਬਣਾ ਕੇ ਰੱਖਿਆ ਪਿਆ ਤੁਸੀਂ ਰੋਟੀ ਬਣਾ ਲਓ ਇਕੱਠੇ ਬਹਿ ਕੇ ਖਾਵਾਂਗੇ ਮੈਂ ਵੀ ਨਹੀਂ ਰੋਟੀ ਖਾਧੀ ਤੁਹਾਨੂੰ ਵੀ ਭੁੱਖ ਲੱਗੀ ਹੋਣੀ ਹੈ ਸੋਚਿਆ ਸੀ ਆਓਗੇ ਤਾਂ ਇਕੱਠੇ ਖਾਵਾਂਗੇ ਉਹਦੀਆਂ ਅੱਖਾਂ 'ਚ ਲਾਲ ਡੋਰੇ ਤੈਰ ਰਹੇ ਸੀ ਜੀ ਮੈਂ ਤਾਂ ਮੀਟ ਖਾਂਦੀ ਨਹੀਂ ਮੇਰੇ ਅੰਦਰ ਘਿਰਨਾ ਜੀ ਉੱਠੀ ਸੀ ਲੈ ਇੰਗਲੈਂਡ 'ਚ ਰਹਿ ਕੇ ਵੀ ਮੀਟ ਨਹੀਂ ਖਾਂਦੇ ਮੈਂ ਤਾਂ ਅੱਜ ਗਿਆ ਨਹੀਂ ਤੁਹਾਡੇ ਕਰਕੇ ਵੀ ਦੇਖਾਂ ਕੌਣ ਕਿਹੋ ਜਿਹੀ ਹੈ ਆਖ ਕੇ ਉਹ ਫੋਨ ਸੁਣਨ ਚਲਾ ਗਿਆ ਸੀ ਕਿਉਂਕਿ ਉਸੇ ਵੇਲੇ ਫੋਨ ਦੀ ਘੰਟੀ ਖੜਕੀ ਸੀ ਮੈਂ ਪਰਸ ਚੁੱਕ ਕੇ ਦਰਵਾਜ਼ੇ ਵੱਲ ਨੂੰ ਵਧੀ ਫਿਰ ਮੈਂ ਰੇਲਵੇ ਸਟੇਸ਼ਨ 'ਤੇ ਖੜੀ ਸੀ ਆਂਟੀ ਕੋਲ ਰਾਤ ਕੱਟਣ ਜਾਣ ਲਈ ਚਾਰ ਦਿਨ ਵੀ ਨਹੀਂ ਟੱਪੇ ਹੋਣੇ ਲੈਂਡਲੇਡੀ ਦਾ ਭਰਾ ਮੈਨੂੰ ਕਿਚਨ 'ਚ ਦੇਖ ਕੇ ਆ ਗਿਆ ਰੋਟੀ ਖਾ ਲਓ ਤੁਸੀਂ ਬ੍ਰੈਡ ਕਿਉਂ ਖਾਂਦੇ ਹੋ ਉਹ ਜਦੋਂ ਬੋਲਦਾ ਸੀ ਤਾਂ ਮੂੰਹ 'ਚੋਂ ਥੁੱਕ ਸੁੱਟਦਾ ਸੀ ਮੇਰਾ ਜੀ ਜਿਹਾ ਕੱਚਾ ਹੋ ਗਿਆ ਮੈਂ ਕੋਈ ਜਵਾਬ ਨਾ ਦਿੱਤਾ ਚੁੱਪ ਚਾਪ ਚਾਹ ਦੇ ਕੱਪ ਦੇ ਨਾਲ ਸੈਂਡਵਿਚ ਖਾਂਦੀ ਰਹੀ ਰਾਤ 9 ਵਜੇ ਆਏ ਸੀ ਓਵਰ ਟਾਈਮ ਲਾਇਆ ਹੋਣਾ ਉਹ ਸਾਹਮਣੇ ਮੇਜ਼ 'ਤੇ ਬਹਿ ਗਿਆ ਸੀ ਨਹੀਂ ਕੰਮ ਤੋਂ ਬਾਅਦ ਸ਼ਾਮੀ ਮੈਂ ਪੜ੍ਹਨ ਜਾਂਦੀ ਹਾਂ ਈਵਨਿੰਗ ਕਲਾਸਾਂ 'ਚ ਮੈਂ ਜਵਾਬ ਦਿੱਤਾ ਕਿਉਂ ਅੱਗੇ ਕੀ ਥੋੜ੍ਹਾ ਪੜ੍ਹੀ ਲਿਖੀ ਹੈ ਹੋਰ ਕੀ ਕਰੇਂਗੀ ਪੜ੍ਹ ਕੇ ਐਵੇਂ ਆਪਣੀ ਜਾਨ ਔਖੀ ਕਰ ਰੱਖੀ ਹੈ ਉਹ ਹਮਦਰਦੀ ਜਿਤਾ ਰਿਹਾ ਸੀ ਗੱਲਾਂ ਗੱਲਾਂ 'ਚ ਉਹਨੇ ਦੱਸਿਆ ਸੀ ਕਿ ਉਹਨੂੰ ਹਾਲੇ ਇੰਗਲੈਂਡ 'ਚ ਪੱਕੇ ਹੋਣ ਦੇ ਕਾਗਜ਼ ਨਹੀਂ ਮਿਲੇ ਮੇਰੇ ਜਿੱਡੇ ਜਿੱਡੇ ਉਹਦੇ 3 ਬੱਚੇ ਬੱਚੀਆਂ ਇੰਡੀਆ 'ਚ ਅਤੇ ਜਨਾਨੀ ਵੀ ਉਸ ਬਜ਼ੁਰਗ ਨਾਲ ਮੈਨੂੰ ਪਤਾ ਨਹੀਂ ਕਿਉਂ ਹਮਦਰਦੀ ਜੀ ਹੋ ਗਈ ਸੀ ਅਤੇ ਮੈਂ ਚਾਹ ਪਾਣੀ ਬਣਾਉਂਦੀ ਵੀ ਉਹਨੂੰ ਪੁੱਛ ਲੈਂਦੀ ਹੁੰਦੀ ਸੀ ਤੂੰ ਇੰਨੀ ਮਿਹਨਤ ਕਿਉਂ ਕਰਦੀ ਹੈ ਐਸ਼ ਨਾਲ ਰਿਹਾ ਕਰ ਇੱਕ ਦਿਨ ਉਹ ਮੈਨੂੰ ਬੋਲਿਆ ਸੀ ਐਸ਼ ਤਾਂ ਜੀ ਮਾਂ ਪਿਓ ਦੇ ਸਿਰ 'ਤੇ ਹੁੰਦੀ ਹੈ ਜਾਂ ਫਿਰ ਆਦਮੀ ਦੇ ਸਿਰ 'ਤੇ ਮਾਂ ਬਾਪ ਇੰਡੀਆ 'ਚ ਨੇ ਅਤੇ ਆਦਮੀ ਮੈਂ ਗੱਲ ਅਧੂਰੀ ਛੱਡੀ ਨਾ ਹੋਰ ਵੀ ਬਥੇਰੇ ਤਰੀਕੇ ਨੇ ਇੱਥੇ ਕੁੜੀਆਂ ਮੌਜਾਂ ਕਰਦੀਆਂ ਨੇ ਤੂੰ ਐਵੇਂ ਲਟਾਪੀਂਗ ਹੁੰਦੀ ਰਹਿੰਦੀ ਹੈ ਸਾਰਾ ਦਿਨ ਸੱਚੀ ਮੈਨੂੰ ਤਾਂ ਤਰਸ ਜਿਹਾ ਆਉਂਦਾ ਤੇਰੇ 'ਤੇ ਕਿਸੇ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਦੱਸੀ ਕੋਈ ਗੱਲ ਨਹੀਂ ਉਹ ਗੰਭੀਰ ਸੀ ਮੈਨੂੰ ਤਾਂ ਕਿਸੇ ਚੀਜ਼ ਦੀ ਲੋੜ ਨਹੀਂ ਮੈਂ ਗੱਲ ਮੁਕੋਈ ਨਾ ਸੱਚੀ ਮੈਨੂੰ ਤਾਂ ਮੁਹੱਬਤ ਜੀ ਹੋ ਗਈ ਤੇਰੇ ਨਾਲ ਇੰਨਾ ਪਿਆਰ ਨਹੀਂ ਕਿਸੇ ਨਾਲ ਪੈਣਾ ਚਾਹੀਦਾ ਉਹਨੇ ਕਿਹਾ ਤਾਂ ਮੇਰਾ ਹਾਸਾ ਨਿਕਲ ਗਿਆ ਚਾਹ ਪੀਂਦੀ ਨੂੰ ਮੈਨੂੰ ਹੱਥੂ ਆ ਗਿਆ ਕਿਉਂ ਹੱਸਦੀ ਕਿਉਂ ਆ ਮੈਂ ਝੂਠ ਨਹੀਂ ਬੋਲਦਾ ਜੇ ਮੇਰੇ ਪੇਪਰ ਪੱਕੇ ਹੋ ਜਾਣ ਉਹ ਸਿਰ ਹਿਲਾ ਰਿਹਾ ਸੀ ਪਰ ਮੇਰੇ ਤਾਂ ਪੇਪਰ ਪੱਕੇ ਨੇ ਪੇਪਰ ਪੱਕੇ ਹੋਣ ਨਾਲ ਕੀ ਹੋ ਜਾਣਾ ਮੈਂ ਹਾਲੇ ਵੀ ਹੱਸ ਰਹੀ ਸੀ ਮੈਨੂੰ ਪਤਾ ਤੂੰ ਮੈਨੂੰ ਪੱਕੇ ਕਾਗਜ਼ ਦਵਾ ਸਕਦੀ ਹੈ ਜੇ ਚਾਹੇ ਤਾਂ ਉਹ ਗਿਲਾ ਕਰਨ ਵਾਂਗ ਬੋਲ ਰਿਹਾ ਸੀ ਮੈਂ ਕਿ ਇਮੀਗ੍ਰੇਸ਼ਨ ਆਫਿਸਰ ਲੱਗੀ ਹਾਂ ਮੈਨੂੰ ਗੁੱਸਾ ਆ ਗਿਆ ਸੀ ਨਾ ਜੇ ਮੇਰੇ ਨਾਲ ਵਿਆਹ ਕਰਵਾ ਲਏ ਕਾਗਜ਼ਾਂ 'ਚ ਹੀ ਉਹ ਪੂਰਾ ਖੁੱਲ੍ਹਿਆ ਐਂ ਕਿਵੇਂ ਹੋਜੂ ਤੂੰ ਤਾਂ ਪਹਿਲਾਂ ਹੀ ਵਿਆਹ ਹੋਇਆ ਤੇਰੇ ਪਾਸਪੋਰਟ 'ਤੇ ਲਿਖਿਆ ਵੀ ਤੇਰੇ ਬਾਲ ਬੱਚੇ ਵੀ ਨੇ ਮੈਂ ਹੁਣ ਉਹਨੂੰ ਤੂੰ ਤੜਾਕ 'ਤੇ ਉਤਰ ਆਈ ਸੀ ਨਾ ਕਹਿ ਦਾਂਗੇ ਮਰ ਮੁਰਗੀ ਜਾਂ ਨਿਕਲ ਗਈ ਕਿਸੇ ਨਾਲ ਐਂ ਕਿਵੇਂ ਪਤਾ ਲੱਗੂ ਅਗਲਿਆਂ ਨੂੰ ਉਹ ਬੋਲਿਆ ਉਹ ਸਾਰਾ ਪਤਾ ਹੁੰਦਾ ਅਗਲਿਆਂ ਨੂੰ ਕੋਈ ਕਮਲੇ ਨਹੀਂ ਹੁੰਦੇ ਅਗਲੇ ਆਖ ਕੇ ਮੈਂ ਪਰਸ ਚੁੱਕ ਕੇ ਤੁਰ ਪਈ ਸੀ ਵੀਕਐਂਡ ਨੇੜੇ ਆ ਰਿਹਾ ਸੀ ਅਤੇ ਮੈਨੂੰ ਤਾਪ ਚੜ੍ਹਦਾ ਜਾ ਰਿਹਾ ਸੀ ਵੀ ਫਿਰ ਮਕਾਨ ਮਾਲਕ ਨੇ ਘਰ ਆਉਣਾ ਹੋਣਾ ਅਚਾਨਕ ਮੈਨੂੰ ਕੰਮ 'ਤੇ ਪਤਾ ਲੱਗਿਆ ਸੀ ਕਿ ਇੱਕ ਔਰਤ ਕੋਲ ਸਿਰਫ ਇੱਕ ਬੱਚਾ ਅਤੇ ਉਹਨੂੰ ਕਿਰਾਏਦਾਰ ਕੁੜੀ ਚਾਹੀਦੀ ਹੈ ਮੈਂ ਲੰਚ ਸਮੇਂ ਰੋਟੀ ਖਾਣ ਦੀ ਬਜਾਏ ਕਮਰਾ ਵੇਖਣ ਤੁਰ ਪਈ ਸੀ ਅਤੇ ਵੀਕਐਂਡ ਤੋਂ ਪਹਿਲਾਂ ਹੀ ਚਾਬੀ ਲੈ ਕੇ ਟੈਕਸੀ ਵਾਲੇ ਨੂੰ ਫੋਨ ਕੀਤਾ ਕਿ ਛੇਤੀ ਆ ਜੇ ਟੈਕਸੀ ਵਾਲਾ ਵੀ ਉਹੀ ਸੀ ਜੋ 2 ਹਫ਼ਤੇ ਪਹਿਲਾਂ ਆਇਆ ਸੀ ਹੁਣ ਕੀ ਹੋਇਆ ਭੈਣ ਜੀ ਹੱਸਿਆ ਸੀ ਉਹ ਮੈਂ ਕੁਝ ਨਾ ਬੋਲੀ ਅਗਲੀ ਵਾਰ ਘਰ ਬਦਲਣਾ ਹੋਵੇ ਨਾ 2 ਦਿਨ ਪਹਿਲਾਂ ਫੋਨ ਕਰਿਓ ਵੱਡੀ ਕੈਬ ਚਾਹੀਦੀ ਹੁੰਦੀ ਹੈ ਇੰਨੇ ਸਮਾਨ ਵਾਸਤੇ ਉਹ ਕਹਿ ਰਿਹਾ ਸੀ ਪਰ ਮੈਨੂੰ ਤਾਂ ਕੁਝ ਸੁਣਾਈ ਨਹੀਂ ਸੀ ਦੇ ਰਿਹਾ ਕਈ ਦਿਨਾਂ ਤੋਂ ਕੰਨ ਬੋਲੇ ਹੋਏ ਪਏ ਸੀ ਅਤੇ ਅੱਜ ਜਿਵੇਂ ਕਈ ਸਾਲਾਂ ਬਾਅਦ ਕੰਨ ਖੁੱਲ੍ਹੇ ਸੀ ਜਦੋਂ ਨਵੀਂ ਮਕਾਨ ਮਾਲਕਾਂ ਨੇ ਮੈਨੂੰ ਮੇਰੇ ਅਸਲੀ ਨਾਮ ਜੋਗੀਆਂ ਦੀ ਧੀ ਨਾਲ ਬੁਲਾਇਆ ਸੀ।